ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤਜਿੰਦਰ ਕੌਰ ਲਿਸ਼ਕਾਰਾ ਟੀਵੀ ਚੈਨਲ ਤੋਂ। ਸੋ ਅੱਜ ਅਸੀਂ ਪਹੁੰਚੇ ਸੀ ਪੋਸਟਰ ਲਾਂਚਿੰਗ ਤੇ ਰਜ਼ਾਏ ਇਸ਼ਕ ਦੇ। ਮੇਰੇ ਨਾਲ ਬੈਠੇ ਨੇ ਫੇਮਸ ਥੀਏਟਰ ਆਰਟਿਸਟ ਅਨੀਤਾ ਸ਼ਿਵਦੇਸ਼ ਜੀ। ਸੋ ਕਈ ਫਿਲਮਾਂ ਵਿੱਚ ਵੀ ਆ ਚੁੱਕੇ ਨੇ ਔਰ ਰਜ਼ਾਏ ਇਸ਼ਕ ਵਿੱਚ ਵੀ ਇਹਨਾਂ ਦਾ ਡਿਫਰੈਂਟ ਹੀ ਰੋਲ ਹੈ ਔਰ ਆਪਾਂ ਗੱਲਬਾਤ ਕਰਾਂਗੇ ਕਿ ਇਹਨਾਂ ਦਾ ਰਜ਼ਾਏ ਇਸ਼ਕ ਵਿੱਚ ਕੀ ਰੋਲ ਅਦਾ ਕਰ ਰਹੇ ਨੇ ਔਰ ਇਹਨਾਂ ਦਾ ਸੀਨ ਕੀ ਹੈ। ਸਤਿ ਸ਼੍ਰੀ ਅਕਾਲ ਮੈਮ। ਸਤਿ ਸ਼੍ਰੀ ਅਕਾਲ ਜੀ। ਮੈਮ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਹੋਣ ਤੁਹਾਨੂੰ। ਥੈਂਕ ਯੂ ਜੀ, ਥੈਂਕ ਯੂ ਸੋ ਮੱਚ। ਅੱਜ ਰਜ਼ਾਏ ਇਸ਼ਕ ਦਾ ਪੋਸਟਰ ਲਾਂਚ ਹੋਇਆ ਸੀ, ਕੀ ਕਹਿਣਾ ਚਾਹੁੰਦੇ ਹੋ ਪਹਿਲਾਂ ਤਾਂ ਇਹ ਦੱਸੋ। ਮੈਨੂੰ ਬੇਹੱਦ ਖੁਸ਼ੀ ਹੈ, ਇਸ ਫਿਲਮ ਦਾ ਹਿੱਸਾ ਹਾਂ ਮੈਂ ਔਰ ਰਜ਼ਾਏ ਇਸ਼ਕ ਬਹੁਤ ਹੀ ਡਿਫਰੈਂਟ ਸਬਜੈਕਟ ਹੈ ਇਸ ਫਿਲਮ ਦਾ ਔਰ ਪੂਰੀ ਟੀਮ ਨੂੰ ਮੈਂ ਮੁਬਾਰਕਬਾਦ ਵੀ ਦਿੰਦੀ ਹਾਂ ਔਰ ਪੂਰੀ ਟੀਮ ਸੱਚੀ ਮੁੱਚੀ ਬਹੁਤ ਐਨਰਜੀ ਵਾਲੀ ਟੀਮ ਹੈ, ਬਹੁਤ ਵਧੀਆ ਕੰਮ ਕਰ ਰਹੇ ਨੇ ਯੰਗਸਟਰਸ ਨੇ ਜਿਹੜੇ ਬੱਚੇ, ਇਹਨਾਂ ਨੇ ਹਿੰਮਤ ਕੀਤੀ ਹੈ ਫਿਲਮ ਬਣਾਉਣ ਦੀ। ਲਿਟਰੇਚਰ ਦੇ ਉੱਤੇ ਫਿਲਮ ਬਣਾਉਣੀ ਕੋਈ ਸੌਖੀ ਨਹੀਂ ਹੁੰਦੀ ਅਤੇ ਇਹਨਾਂ ਨੇ ਹਿੰਮਤ ਕੀਤੀ ਹੈ ਉਹ ਵੀ ਮੰਟੋ ਸਾਹਿਬ ਦੀ ਕਹਾਣੀ ਦੇ ਉੱਤੇ। ਸੋ ਬੇਹੱਦ ਖੁਸ਼ੀ ਇਸ ਫਿਲਮ ਦਾ ਹਿੱਸਾ ਹੋ ਕੇ। ਫਿਲਮ ਵਿੱਚ ਤੁਹਾਡਾ ਮੇਨ ਕਿਰਦਾਰ ਕੀ ਹੈ? ਮੇਨ ਤਾਂ ਕੀ, ਮੈਂ ਤਾਂ ਮਦਰ ਦਾ ਹੀ ਰੋਲ ਕਰਨੇ ਆ। ਮੈਂ ਮੇਨ ਲੀਡ 'ਚ ਲੜਕੀ ਹੈ ਜਿਹੜੀ ਉਹਦੀ ਮਦਰ ਦਾ ਕਿਰਦਾਰ ਨਿਭਾ ਰਹੀ ਹਾਂ ਔਰ ਮੈਨੂੰ ਇਸ ਗੱਲ ਦੀ ਬੇਹੱਦ ਖੁਸ਼ੀ ਹੈ ਕਿ ਜਿਹੜੀ ਮੇਨ ਲੀਡ 'ਚ ਲੜਕੀ ਕੰਮ ਕਰ ਰਹੀ ਹੈ ਉਹ ਜਦੋਂ ਬਹੁਤ ਛੋਟੀ ਜਿਹੀ ਸੀ ਉਦੋਂ ਤੋਂ ਮੇਰੇ ਨਾਲ ਜੁੜੀ ਹੋਈ ਹੈ। ਮੈਂ ਥੀਏਟਰ ਵਰਕਸ਼ਾਪਸ ਕਰਦੀ ਹੁੰਦੀ ਸੀਗੀ ਉਦੋਂ ਮੇਰੇ ਨਾਲ ਸੀ, ਉਸ ਤੋਂ ਬਾਅਦ ਵੀ ਉਹਨੇ ਕੰਟੀਨਿਊਟੀ 'ਚ ਥੀਏਟਰ ਕੀਤਾ ਮੇਰੇ ਨਾਲ ਅਤੇ ਅੱਜ ਅਸੀਂ ਦੋਨੋਂ ਇੱਕ ਸਕਰੀਨ ਸਾਂਝੀ ਕਰ ਰਹੇ ਹਾਂ, ਮੇਰੇ ਲਈ ਸੱਚਮੁੱਚ ਪ੍ਰਾਊਡ ਮੂਮੈਂਟ ਨੇ। ਮਤਲਬ ਜਦੋਂ ਉਹਨਾਂ ਨੇ ਤੁਹਾਡੇ ਨਾਲ ਰੋਲ ਕੀਤਾ ਸੀ ਉਹਨਾਂ ਨੂੰ ਕਿੱਦਾਂ ਦਾ ਮਹਿਸੂਸ ਹੋਇਆ ਸੀ? ਤੁਹਾਡੇ ਨਾਲ ਗੱਲਬਾਤ ਹੋਏਗੀ ਉਹਨਾਂ ਦੀ ਜਦੋਂ ਤੁਸੀਂ ਆਪਸ 'ਚ ਇਕੱਠੇ ਹੁੰਦੇ ਹੋਵੋਗੇ, ਥੀਏਟਰ ਟਾਈਮ ਤਾਂ ਚਲੋ ਇਕੱਠੇ ਹੁੰਦੇ ਸੀ, ਅਜੇ ਫਿਲਮ ਟਾਈਮ ਵੀ ਤੁਸੀਂ ਇਕੱਠੇ ਹੋਏ ਹੋ ਤਾਂ ਉਹਨਾਂ ਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ ਸੀ? ਚੰਗਾ ਲੱਗਦਾ ਸੀ, ਅੱਜ ਵੀ ਮੈਨੂੰ ਦੇਖਦਿਆਂ ਸਾਰੇ ਮੈਂ ਕਿਹਾ ਵਾਹ ਅੱਜ ਇਸ ਟਾਈਪ ਦਾ ਮੂਮੈਂਟ ਆਇਆ ਕਿ ਉਹ ਬਚਪਨ ਦੇ ਵਿੱਚ ਜਿਹੜੀ ਛੋਟੀ ਜਿਹੀ ਕੁੜੀ ਬਹੁਤ ਮਤਲਬ ਅੱਛਾ ਕੰਮ ਕਰ ਰਹੀ ਸੀ ਅਤੇ ਉਦੋਂ ਹੀ ਮੈਨੂੰ ਲੱਗਦਾ ਹੁੰਦਾ ਸੀ ਵੱਡੀ ਹੋ ਕੇ ਕੁਛ ਨਾ ਕੁਛ ਜ਼ਰੂਰ ਕਰੇਗੀ ਔਰ ਅਸੀਂ ਇਕੱਠੇ ਇੱਕ ਫਿਲਮ 'ਚ ਕੰਮ ਕਰਾਂਗੇ ਇਹ ਕਦੀ ਨਹੀਂ ਸੀ ਸੋਚਿਆ, ਇਸ ਕਰਕੇ ਉਹਦੇ ਲਈ ਵੀ ਖੁਸ਼ੀ ਵਾਲੀ ਗੱਲ ਹੈ, ਮੇਰੇ ਲਈ ਤਾਂ ਬਹੁਤ ਹੀ ਜ਼ਿਆਦਾ ਖੁਸ਼ੀ ਵਾਲੀ ਹੈ। ਅੱਛਾ, ਥੀਏਟਰ ਵਿੱਚ ਕਈ ਵਾਰ ਕੀ ਹੁੰਦਾ ਇੱਕ ਦੂਜੇ ਨੂੰ ਆਪਾਂ ਕੋਆਪਰੇਟ ਕਰਦੇ ਹਾਂ, ਫਿਲਮ ਵਿੱਚ ਵੀ ਕੁਛ ਇੱਦਾਂ ਦਾ ਹੋਇਆ ਸੀ ਕਿ ਜਿਹੜੀ ਮੇਨ ਲੀਡ 'ਤੇ ਨੇ ਉਹਨਾਂ ਤੋਂ ਕੋਈ ਗਲਤੀ ਕੁਛ ਹੁੰਦੀ ਹੋਵੇ ਔਰ ਤੁਸੀਂ ਉਹਨਾਂ ਨੂੰ ਹਮੇਸ਼ਾ ਦੱਸਦੇ ਹੋਵੋਗੇ? ਨਹੀਂ, ਫਿਲਮ ਦੇ ਵਿੱਚ ਮੈਂ ਖੈਰ ਜਿੱਥੇ ਵੀ ਕੰਮ ਕੀਤਾ, ਮੈਂ ਕੋਈ ਵੀ ਆਰਟਿਸਟ ਨਾਲ ਕੰਮ ਕਰਦੀ ਹਾਂ ਤਾਂ ਮੈਂ ਉਹਨੂੰ ਕੰਫਰਟ ਜ਼ੋਨ 'ਚ ਰੱਖਣਾ ਪਸੰਦ ਕਰਦੀ ਹਾਂ ਕਿਉਂਕਿ ਜੇ ਕੋਈ ਨਵਾਂ ਆਰਟਿਸਟ ਵੀ ਆਇਆ ਨਾ ਤੁਹਾਡੇ ਨਾਲ ਕੰਮ ਕਰ ਰਿਹਾ ਫਿਲਮ ਦੇ ਵਿੱਚ ਤਾਂ ਜੇ ਤੁਸੀਂ ਉਹਦੇ ਉਹਨੂੰ ਕੰਫਰਟ ਜ਼ੋਨ 'ਚ ਨਹੀਂ ਰੱਖੋਗੇ ਤਾਂ ਪ੍ਰੋਬਲਮਸ ਆਉਂਦੀਆਂ ਨੇ। ਨਵਾਂ ਬੱਚਾ ਆਇਆ ਤਾਂ ਉਹਨੂੰ ਲੱਗੇਗਾ ਕਿ ਅੱਛਾ ਇਹ ਸੀਨੀਅਰ ਆਰਟਿਸਟ ਹੈ, ਇਹਨਾਂ ਤੋਂ ਇਹਨਾਂ ਦੇ ਸਾਹਮਣੇ ਮੈਨੂੰ ਪਤਾ ਨਹੀਂ ਕਿਸ ਤਰ੍ਹਾਂ ਦਾ ਮਹਿਸੂਸ ਹੋਏਗਾ। ਮੈਂ ਬਹੁਤ ਪਰਿਵਾਰਕ ਜਿਹਾ ਮਾਹੌਲ ਬਣਾ ਲੈਂਦੀ ਹੁੰਦੀ ਹਾਂ ਅਤੇ ਇੱਥੇ ਮੈਨੂੰ ਲੋੜ ਨਹੀਂ ਪਈ ਕਿਉਂਕਿ ਇੱਥੇ ਲੜਕੀ ਉਹਨੂੰ ਪਤਾ ਹੈ ਕਿ ਮੈਂ ਉਹਦੀ ਟੀਚਰ ਹਾਂ ਅਤੇ ਅਸੀਂ ਦੋਨੋਂ ਇਕੱਠੇ ਕੰਮ ਕਰਦੇ ਰਹੇ ਹਾਂ ਥੀਏਟਰ ਦੇ ਵਿੱਚ ਅਤੇ ਔਰ ਉਹਦੇ ਵਿੱਚ ਵੈਸੇ ਵੀ ਬਹੁਤ ਐਨਰਜੀ ਹੈ ਕੰਮ ਕਰਨ ਦੀ। ਸੋ ਮੈਨੂੰ ਇੱਥੇ ਕੋਈ ਇਸ ਤਰ੍ਹਾਂ ਦੀ ਲੋੜ ਨਹੀਂ ਪਈ। ਵੈਸੇ ਨੋਰਮਲੀ ਮੈਨੂੰ ਐਂ ਲੱਗਦਾ ਹੁੰਦਾ ਕਿ ਜਿਹੜਾ ਕੋਈ ਨਵਾਂ ਬੰਦਾ ਸੈੱਟ 'ਤੇ ਆਉਂਦਾ ਤਾਂ ਉਹਨੂੰ ਕੰਫਰਟ ਜ਼ੋਨ 'ਚ ਰੱਖਣਾ ਬਹੁਤ ਜ਼ਰੂਰੀ ਹੈ। ਕਹਿੰਦੇ ਟੀਚਰ ਵੀ ਮਾਂ ਦਾ ਰੂਪ ਹੁੰਦਾ ਔਰ ਇਹਦੇ ਵਿੱਚ ਵੀ ਤੁਸੀਂ ਮਾਂ ਦਾ ਰੂਪ ਬਣ ਕੇ ਹੀ ਆਏ। ਬਿਲਕੁਲ ਬਿਲਕੁਲ, ਮੈਨੂੰ ਖੁਸ਼ੀ ਇਸ ਗੱਲ ਦੀ ਕਿ ਮੈਂ ਉਹਦੀ ਮਦਰ ਦਾ ਕਿਰਦਾਰ ਕੀਤਾ ਔਰ ਚੰਗਾ ਵੀ ਲੱਗ ਰਿਹਾ ਕਿ ਕੁਝ ਵੱਖਰਾ ਕਰਨ ਨੂੰ ਮਿਲਿਆ ਸੱਚੀ ਮੁੱਚੀ। ਅੱਛਾ, ਆਉਣ ਵਾਲੇ ਤੁਹਾਡੇ ਕੋਈ ਹੋਰ ਪ੍ਰੋਜੈਕਟ? ਵੈਸਾ ਤੁਸੀਂ ਬੜੇ ਫਿਲਮਾਂ ਵਿੱਚ ਕੰਮ ਕਰ ਚੁੱਕੇ ਹੋ, ਹਮੇਸ਼ਾ ਤੁਸੀਂ ਫਿਲਮਾਂ ਵਿੱਚ ਅੱਗੇ ਨਜ਼ਰ ਆਉਂਦੇ ਹੋ, ਪਰ ਆਉਣ ਵਾਲੇ ਕੋਈ ਤੁਹਾਡੇ ਪ੍ਰੋਜੈਕਟ ਹੋਣ? ਬਿਲਕੁਲ ਹੈ ਜੀ, ਮਾਂ ਦਾ ਸੋਹਣਾ ਹੈ, ਪਰਿੰਦੇ ਹੈ, ਦੋ ਫਿਲਮਾਂ ਹੋਰ ਆਉਣੀਆਂ ਨੇ, ਅਜੇ ਇੱਕ ਫਿਲਮ ਦਾ ਸ਼ੂਟ ਚੱਲ ਰਿਹਾ। ਸੋ ਲਗਾਤਾਰ ਕੰਮ ਕਰੀ ਜਾ ਰਹੇ ਹਾਂ ਕੰਟੀਨਿਊਟੀ ਦੇ ਵਿੱਚ। ਮਤਲਬ ਹੁਣ ਮੇਨ ਲੀਡ 'ਤੇ ਆਉਣ ਦਾ ਵੀ ਹੈ ਕੋਈ ਪਲੈਨਿੰਗ? ਕਿਆ ਬਾਤ ਹੈ, ਤੁਸੀਂ ਲੈ ਲਓਗੇ ਮੈਨੂੰ ਹੀਰੋਇਨ? ਲੈ ਸਕਦੇ ਹਾਂ, ਤੁਸੀਂ ਕੰਮ ਵਧੀਆ ਕਰਦੇ ਹੋ। ਥੈਂਕ ਯੂ ਸੋ ਮੱਚ। ਕੋਈ ਇਹੋ ਜਿਹਾ ਸਬਜੈਕਟ ਹੋਏਗਾ ਤਾਂ ਮੈਨੂੰ ਜ਼ਰੂਰ ਲੈ ਲਿਓ। ਪੱਕਾ ਪੱਕਾ ਮੈਮ। ਦੇਖੋ, ਮੇਰਾ ਗੱਲ ਇਹ ਹੈ ਕਿ ਕਿਰਦਾਰ ਕੋਈ ਵੀ ਹੋਵੇ ਉਹ ਮਾਇਨੇ ਨਹੀਂ ਰੱਖਦਾ ਕਿ ਤੁਸੀਂ ਮੇਨ ਲੀਡ 'ਚ ਹੋ ਜਾਂ ਤੁਸੀਂ ਕੈਰੈਕਟਰ ਰੋਲ ਦੇ ਵਿੱਚ ਹੋ। ਮੇਰੇ ਲਈ ਇਹ ਮਾਇਨੇ ਰੱਖਦਾ ਕਿ ਭਾਵੇਂ ਇੱਕ ਮਿੰਟ ਦਾ ਹੀ ਸੀਨ ਹੋਵੇ ਉਹਦੇ ਵਿੱਚ ਕੁਝ ਕਰਨ ਨੂੰ ਹੋਵੇ। ਮਤਲਬ ਮਾਂ ਦਾ ਰੋਲ ਵੀ ਹੈ ਤਾਂ ਉਹ ਡੰਮੀ ਨਾ ਹੋਵੇ, ਉਹਦੇ ਵਿੱਚ ਕੈਰੈਕਟਰ ਹੋਵੇ ਕੁਛ, ਐਜ਼ ਏ ਐਕਟਰ ਉਹਦੇ ਲਈ ਕੁਛ ਕਰਨ ਨੂੰ ਹੋਵੇ। ਸੋ ਇਹ ਮੇਰੀ ਇੱਛਾ ਹਮੇਸ਼ਾ ਰਹਿੰਦੀ। ਕਹਿਣ ਦਾ ਮਤਲਬ ਹੈ ਕਿ ਦਰਸ਼ਕਾਂ ਨੂੰ ਉਹ ਚੀਜ਼ ਪਸੰਦ ਆਵੇ। ਪਸੰਦ ਆਵੇ ਬਿਲਕੁਲ, ਔਰ ਐਕਟਰ ਨੂੰ ਵੀ ਪਸੰਦ ਆਵੇ ਕਿ ਐਕਟਰ ਸਿਰਫ ਇਹ ਨਹੀਂ ਹੈ ਕਿ ਬਸ ਐਵੇਂ ਡੰਮੀ ਜਿਹਾ ਬਣ ਕੇ ਖੜ ਜਾਵੇ, ਕੁਛ ਕਰਨ ਲਈ ਹੋਵੇ। ਇਹ ਮੇਰੀ ਇੱਛਾ ਹਮੇਸ਼ਾ ਰਹੀ ਹੈ ਤਾਂ ਰਹੂਗੀ ਵੀ। ਅੱਛਾ, ਸ਼ੂਟਿੰਗ ਦੌਰਾਨ ਪੂਰੀ ਸਟਾਰ ਕਾਸਟ ਇਕੱਠੀ ਹੁੰਦੀ ਹੈ ਨਾ, ਕੋਈ ਇਹੋ ਜਿਹਾ ਇੰਸੀਡੈਂਟ ਹੋਵੇ ਜਿਹੜਾ ਤੁਸੀਂ ਸਾਂਝਾ ਕਰਨਾ ਚਾਹੁੰਦੇ ਹੋ ਜਿਹਦੇ ਵਿੱਚ ਤੁਸੀਂ ਫੁੱਲ ਮਸਤੀ ਕੀਤੀ ਹੈ?
ਫੁੱਲ ਮਸਤੀ ਹਮੇਸ਼ਾ ਹੀ ਆਪਾਂ ਕਰਦੇ ਹਾਂ ਜਦੋਂ ਇਕੱਠੇ ਹੁੰਦੇ ਹਾਂ। ਜਦੋਂ ਮਤਲਬ ਇਸ ਫਿਲਮ ਦੀ ਮੈਂ ਜ਼ਿਕਰ ਕਰਾਂ ਤਾਂ ਟਾਂਗਾ ਚਲਾਉਣ ਵਾਲੀ ਦੀ ਗੱਲ ਹੋਈ ਸੀ। ਮੈਂ ਕਿਹਾ ਓਏ ਤੂੰ ਟਾਂਗਾ ਚਲਾ ਲੇਂਗੀ, ਚਲਾ ਲੇਂਗੀ। ਉਹਨੇ ਸਿੱਖਿਆ ਟਾਂਗਾ, ਓਕੇ, ਟਾਂਗਾ ਸਿੱਖਿਆ ਚਲਾਉਣਾ। ਮਤਲਬ ਵਧੀਆ ਤਰੀਕੇ ਨਾਲ ਜੇ ਤੁਸੀਂ ਪਰਫੋਰਮ ਕਰਨਾ ਹੈ ਤੁਹਾਨੂੰ ਬਹੁਤ ਡਿਟੇਲ ਵਰਕ 'ਚ ਜਾਣਾ ਪੈਂਦਾ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅਸੀਂ ਉੱਥੇ ਮਸਤੀ ਵੀ ਕਰਦੇ ਸੀਗੇ, ਚਲੋ ਬਈ ਹੁਣ ਇਹ ਟਾਂਗੇ ਵਾਲੀ ਆ ਗਈ, ਟਾਂਗੇ ਦੀ ਸਵਾਰੀ ਸਭ ਨੇ ਕੀਤੀ। ਨਹੀਂ, ਮੈਨੂੰ ਮੌਕਾ ਨਹੀਂ ਮਿਲਿਆ ਕਿਉਂਕਿ ਉਹ ਅਲੱਗ ਸੀਨ ਸੀਗੇ, ਮੇਰੇ ਹੁੰਦੇ ਆ ਤਾਂ ਮੇਰੇ ਘਰ ਦੇ ਸੀਨ ਸੀਗੇ। ਅੱਛਾ, ਫਿਲਮ ਬਾਰੇ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ? ਮੈਂ ਇਹੀ ਕਹਿਣਾ ਚਾਹੂੰਗੀ ਕਿ ਹਮੇਸ਼ਾ ਅਸੀਂ ਕੁਛ ਕਹਿੰਦੇ ਹੁੰਦੇ ਹਾਂ ਕਿ ਕੁਛ ਵੱਖਰਾ ਹੋਵੇ, ਕੁਛ ਵੱਖਰਾ ਹੋਵੇ। ਕੋਈ ਵੀ ਫਿਲਮ ਆਵੇ ਤਾਂ ਕੁਛ ਵੱਖਰਾ ਲੈ ਕੇ ਆਵੇ। ਇਹ ਫਿਲਮ ਸੱਚੀ ਮੁੱਚੀ ਕੁਛ ਵੱਖਰਾ ਲੈ ਕੇ ਆਈ ਹੈ। ਇਸ ਫਿਲਮ ਦੇ ਵਿੱਚ ਸਾਡਾ ਲਿਟਰੇਚਰ ਹੈ, ਸਾਦਤ ਹਸਨ ਮੰਟੋ ਸਾਹਿਬ ਦੀ ਕਹਾਣੀ ਦੇ ਉੱਤੇ ਹੈ ਅਤੇ ਬਹੁਤ ਸਾਰੇ ਸਵਾਲ ਵੀ ਛੱਡਦੀ ਹੈ ਇਹ ਫਿਲਮ। ਅਤੇ ਰਜ਼ਾ ਏ ਇਸ਼ਕ ਦੇਖੋਗੇ ਤਾਂ ਸੱਚਮੁੱਚ ਤੁਹਾਨੂੰ ਇਸ਼ਕ ਹੋ ਜਾਏਗਾ। ਅੱਛਾ, ਅੱਜ ਤਾਂ ਪੋਸਟਰ ਲਾਂਚਿੰਗ ਸੀ, ਫਿਲਮ ਰਿਲੀਜ਼ ਕਦੋਂ ਹੋਣੀ ਹੈ ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸ ਦਿਓ। ਬਹੁਤ ਜਲਦੀ ਜੀ, 6 ਦਸੰਬਰ ਨੂੰ ਇਹ ਫਿਲਮ ਰਿਲੀਜ਼ ਹੋਣ ਜਾ ਰਹੀ ਹੈ, ਰਜ਼ਾ ਏ ਇਸ਼ਕ। ਅਤੇ ਉਮੀਦ ਹੈ ਕਿ ਤੁਹਾਨੂੰ ਇਹ ਪਸੰਦ ਆਏਗੀ ਫਿਲਮ, ਜ਼ਰੂਰ ਜਾ ਕੇ ਦੇਖਣਾ ਰਜ਼ਾ ਏ ਇਸ਼ਕ। ਰਜ਼ਾ ਏ ਇਸ਼ਕ ਕਿਆ ਵਰਲਡ ਵਾਈਡ ਵੀ ਹੈ ਰਿਲੀਜ਼ ਹੋਣੀ? ਡਿਟੇਲ ਮੈਨੂੰ ਅਜੇ ਵੀ ਪਤਾ ਨਹੀਂ ਲੱਗੀ ਕਿ ਕਿੱਥੋਂ ਤੱਕ ਜਾ ਰਹੀ ਹੈ ਕਿੰਨਾ ਹੈ, ਪਰ ਕਾਫੀ ਵੱਡੇ ਲੈਵਲ 'ਤੇ ਇਹਨੂੰ ਰਿਲੀਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਹੈ। ਔਰ ਇਹ ਅਮਿਤ ਸਨੋਰੀਆ ਦੀ ਫਸਟ ਫਿਲਮ ਹੈ ਜਿਹੜੀ ਇਸ ਟਾਈਪ ਨਾਲ ਫੀਚਰ ਫਿਲਮ ਦੇ ਵਿੱਚ ਲੈ ਕੇ ਜਾ ਰਹੇ ਨੇ। ਡਾਇਰੈਕਟਰ ਸਾਹਿਬ ਤੋਂ ਮੈਨੂੰ ਬਹੁਤ ਉਮੀਦਾਂ ਨੇ ਕਿਉਂਕਿ ਮੈਂ ਉਹਨਾਂ ਨੂੰ ਥੀਏਟਰ ਦੇ ਵਿੱਚ ਕੰਮ ਕਰਦੇ ਹੋਏ ਦੇਖਿਆ, ਬਹੁਤ ਵਧੀਆ ਤਰੀਕੇ ਨਾਲ ਲਗਾਤਾਰ ਕੰਮ ਕਰ ਰਹੇ ਨੇ। ਅਤੇ ਇਹ ਪਹਿਲੀ ਪੁਲਾਂਗ ਹੈ ਫਿਲਮ ਵੱਲ ਨੂੰ, ਤਾਂ ਕੁਛ ਵੱਖਰਾ ਸੱਚੀ ਮੁੱਚੀ ਕੀਤਾ ਉਹਨਾਂ ਨੇ। ਔਰ ਇਹੀ ਬਹੁਤ ਵੱਡੀ ਹਿੰਮਤ ਹੁੰਦੀ ਹੈ ਕਿ ਮੰਟੋ ਸਾਹਿਬ ਦੀ ਕਹਾਣੀ ਨੂੰ ਸਿਨੇਮਾ ਦੇ ਵਿੱਚ ਲੈ ਕੇ ਆਉਣਾ। ਸੋ ਥੈਂਕ ਯੂ ਮੈਮ, ਥੈਂਕ ਯੂ, ਗੱਲਬਾਤ ਕਰਕੇ ਬਹੁਤ ਅੱਛਾ ਲੱਗਿਆ। ਸੋ ਰਜ਼ਾ ਏ ਇਸ਼ਕ 6 ਦਸੰਬਰ ਨੂੰ ਰਿਲੀਜ਼ ਹੋਣ ਜਾ ਰਹੀ ਹੈ, ਰਜ਼ਾ ਏ ਇਸ਼ਕ। ਸੋ ਦੇਖਣਾ ਨਾ ਭੁੱਲਣਾ। ਪੂਰੀ ਸਟਾਰਕਾਸਟ ਨੇ ਬੜੀ ਸ਼ਿੱਦਤ ਨਾਲ ਮਿਹਨਤ ਕਰਕੇ ਫਿਲਮ ਬਣਾਈ ਹੁੰਦੀ ਹੈ, ਚਾਹੇ ਉਹਨਾਂ ਦਾ ਛੋਟਾ ਰੋਲ ਹੋਵੇ ਚਾਹੇ ਉਹਨਾਂ ਦਾ ਬੜਾ ਰੋਲ ਹੋਵੇ, ਪਰ ਹਰੇਕ ਨੇ ਆਪਣੀ ਆਪਣੀ ਮਿਹਨਤ ਉਸੇ ਲਗਾਈ ਹੁੰਦੀ ਹੈ। ਸੋ ਸਭ ਪਿਆਰ ਦੇਣਾ ਰਜ਼ਾ ਏ ਇਸ਼ਕ ਨੂੰ।